अपनी मजलिस शुरू करने तो पहले मैं मिंबर पाक ते खड़ोता हाँ, इस विच कोई कुशामत नहीं, ना ऐसी मैनू कोई जरूरत है। सैयदा सलामुल्लाह अलैहा गवाह है, मैं ये दिलों पे आदा, मैं तुहाड़ी अजमत नू करोड़ा सलाम पेश करता कि इतने जज्बे नाल और इतनी आजजी नाल और इतनी अकीदत और खलूस नाल तुसा मौला दा जिक्र सुन रहे हो और इंशाअल्लाह नस्ल दर नस्ल सुनते रह सो। मेरी दुआ है एक ऐसी सलवात पढ़ो जन्नत वाजिब हो जाए। بالله العلي العظيم بسم الله والسلام على الرسول الكريم أشرف الأنبياء والمرسلين وعلى المصطفى الأمجد المحمود الأماد سيدنا ونبينا وشفيع ذنوبنا जड़े बंदे सुभान अल्लाह नहीं आख सकते ना, वो तुसां सलवात उची बड़ी करो। जायज गल है ना, जड़े बंदे जो चुप करके बैठे हुए तो तुम्हारा हक है भी सलवात तक कम अज कम उची पड़े। पढ़ो बुलंद आवाज ना सर। वाह
الطيبين الطاهرين المعصومين المكرمين الذين أذهب الله عنهم الرجس أهل البيت وطهرهم تطهيرا صلوات بلند قسمًا ببكتا والهتيم والزمزم وراك ساد وصوئنا إلى منا بغض الوسيع علامة مكتوبة على الجبهات سير حلے سو تا وہابیاں چگنی سو ہاں میں سارا دے منہ دے دا کھڑو تا ہی جملے تا جڑا سیر حلاوے بات ادو نہیں اڈو ہوں دے جبہات آدن پہشانی تے متھا مکتوبتن بولو نا لکھے ہوئے شاباز کچھ ہی نہیں ہوں دا وہ جویا ذمہ وار سہر کیا لے نا مولا امام حسین دے ذکر اچ بندہ کرے واہ واہ تے واہ تکلیف ہوئے کیوں ہو بھی نہیں سہی مکتوبتن لکھے ہوئے ہو سی الگ جبہات متھا پیشانی پر لکھا ہوگا متھے اتے بولو الگ جبہات الگ جبہات سر حلے سو دئیو ہی سن سو الگ جبہات بولو الگ جبہات الگ جبہات بندے تک حیدری ترجمہ کر کے پڑھا ہاتھ چھوڑ بوے ذرا قسمن قسمن بے بکتا میں کو مکہ دی عزت دی قسم والحتیم او دیوار کعبہ والی اس دی قسم زمزم اے آب زمزم بولو اے پانی نہیں زمزم دا اس دی قسم اتنی ہیں بھائی جان قسمہ چاہ کے حیاتیو بھی پہ فرمین دیں جدہ نیزے برابر سورج خدا دی پوری کائنات گراؤنڈ اچکٹھی حرامی دے متھے تے لکھا ہویا اسی دشمنے علی قسمن بے بکتا والحتیم وزمزمی میں کیڑے روح نال کھڑا پڑا میں صدقے تا ان ہاتھوں بن جانا جو اگو ان چکرے قسمن بے بکتا والحتیم وزمزمی ورا کے ساتھ وسائنا الى منا بغض الوسیع علامة مکتوبة على الجبهات على الجبهات على الجبهات مل
ਕਲਾਮ ਜੁਆ ਲਿਆ ਫਿਲ ਬਰੀਆ पढ़ना कौन है हकीकत दो बंदा मेरे सामने बह के इन कीता ना उन्हां दी खार कुल पढ़दा कसमन बेबकता वल हतीम व जमजमी परा के साथे वसाए ना इला मिना बुगजुल वसी अलामतन मक्तूबतन अलज बहात मल्लम युवालिया फिल बरिया मकबूल सदा खुश रहो सदा सलामत। जितने नेक हाजात लेके सैयदा सलामुल्लाह अलैहा दी बारगाह तशरीफ के नए हों मौला कदम कदम थे मुहाफ़ज़त फरमा। इंशाअल्लाह 27-28 रजब दी दरमियानी शब डीजी खान ठीक 8-9 में मौला दा जिक्र करे सा 27-28 रजब दी दरमियानी रात। अल्लाह सलामत रखे, अल्लाह तमाम आजादार आत्मिया दी जिंदगी दराज होवे। मैं इस वास्ते वक्त को मद्देनजर रखते हुए मैं फजाइल छोड़ देते हैं इस वास्ते कि यो ही खुतबा ही मेरा वो फजाइल है। मैं पहले भी आख्या भाई इतनी लंबी नशिस्त इमाम हुसैन दे हवाले नाल पहली जगह और फिर इस तरीके नाल सुनना महसूस होता है पहला दिन ने ते पहला बंदा मजले शुरू भी आ गया। मैं आफते मैं थोड़ी अजमत नो करोड़ा सलाम अर्ज करा रिश्ता तो इमाम हुसैन ने और क्या इश्क से ताल्लुक ऐसा है ख़िज़ाह ज़िक्र हुसैन अली उन वली उल्ला पढ़न वाले शिया इसका अजर ना नासिर नोतक दे सकते ना पीर जफर अब्बास शाह साहब दे सकते ना उसकी औलाद ना उसका खानदान जिन्हों के वजह नाल बैठे हो उन्हें साइया ने और आखिरी पुरस है और इमाम हुसैन दी शहादत का एक जुमला मैं तुहाडे सामने और इस तो कबल के नहीं कोई जिक्र सिर्फ मैं ही करना है मेरे बाद ही होंदा रिया मेरे तो पहले भी होंदा रिया बस इतना है अफसोस स्टेट सेक्रेटरी साहब ते कि उसका हक बनता एक त्रै दिन जफर शाह साहब उन्होंने एक टाइम वास्ते मजमून मखसूस किते भी आखिरी बंदा इमाम हुसैन की शादी कसरत होनी है बाकी कमी कोई नहीं होती कुछ भी नहीं हो लेकिन खुलासा जहन होंगे कि मैं स्टेट सेक्रेटरी साहब को बस जहन मेरे कुछ आ लेकिन मैं इतनी गुजारिश करे सा कि ये फराइज अगर बंदा न संभाल सके तो लिस्ट ना पकड़े किसी होर आखे मैं सुनता बैठा मैं 4-5 बंदा इमाम हुसैन की शहादत पढ़ी पढ़नी मैं अपने रंग चे लेकिन एक खुलासा जेन चाहता है एक इंतजार होती है तो इस वास्ते
ਪੰਜਵਾਂ ਇਮਾਮ ਫਰਮਾਇੰਦਾ ਹੈ ਮੈਂ ਮੌਕੇ ਦਾ ਗਵਾਹ ਹਾਮੀ ਕਰਬਲਾ ਮੌਲਾ ਇੱਜ਼ਤ ਨੇ ਬਿਸਮਿਲ੍ਲਾ ਪੰਜਵਾਂ ਇਮਾਮ ਫਰਮਾਇੰਦਾ ਹੈ ਮੈਂ ਮੌਕੇ ਦਾ ਗਵਾਹ ਹਾਂ ਨਹੀਂ ਇਹ ਜੁਮਲੇ ਤੇ ਅਗਰ ਹੈ ਨਾ ਕਰੇ ਸੋ ਤਾਂ ਫਿਰ ਤਕਲੀਫ ਹੋ ਸੀ ਨਾ ਰੋਸੋ ਨਹੀਂ ਹਾਂਜ ਵਾਸੀ ਚ ਨਹੀਂ ਹਾਏ ਕਰਨਾ ਵਾਸੀ ਚ ਹਾਏ ਕਰਨਾ ਪੰਜਵਾਂ ਇਮਾਮ ਫਰਮਾਇੰਦਾ ਪੁੱਤਰ ਜਨਾਬ ਸੱਜਾਦ ਦਾ ਰੋ ਕੇ ਫਰਮਾਇੰਦਾ ਮੈਂ ਕਰਬਲਾ ਡਾਵੀ ਵਾਲੇ ਨੀ ਮੌਕੇ ਦਾ ਗਵਾਹ ਹਾਂ ਜਿਹੜੇ ਦੀਗਰ ਢਲੀਏ ਨਾ ਸਰ ਤੋਂ ਪੈਰਾਂ ਤੱਕ ਕੋਈ ਇਹੋ ਜਿਹੀ ਝਾ ਨਹੀਂ ਜਿੱਥਾਂ ਮੇਰੇ ਦਾਦੇ ਹੁਸੈਨ ਕੋ ਜ਼ਖਮ ਨਾ ਮੇਰੀਆਂ ਮਾਵਾਂ ਬਹਿਣਾ ਦੀਆਂ ਤੁਹਾਡੇ ਪਰਦੇ ਸਲਾਮਤ ਹੋਵੇ ਝੋਲੀ ਫੈਲਾ ਕੇ ਆਖਰੀ ਪੁਰਸ਼ ਹੈ ਆਪਣੇ ਖਾਨਦਾਨ ਵਾਸਤੇ ਔਰ ਖਸੂਸਨ ਮੇਰੀਆਂ ਧੀਆਂ ਆਪਣੀ ਔਲਾਦ ਵਾਸਤੇ ਰੋ ਰੋ ਕੇ ਦੁਆ ਤੁਸਾਂ ਮੰਗਸੋ ਅਤੇ ਜਿਹੜੀ ਤੁਹਾਡੇ ਦਰਮਿਆਨ ਸ਼ਾਮ ਵਿੱਚ ਆਈ ਬੈਠੀ ਉਹ ਬੀਬੀ ਆਮੀਨ ਆਖਸੀ ਉਹ ਖੁਦਾ ਹੀ ਖਾਲਕ ਖਾਲੀ ਨਹੀਂ ਮੋੜ ਸਕਦੇ ਤੁਸੀਂ ਆਪਣੇ ਵਾਸਤੇ ਝੋਲੀ ਫੈਲਾ ਕੇ ਔਲਾਦ ਵਾਸਤੇ ਮਰਹੂਮੀਨ ਵਾਸਤੇ ਜਿਹੜਾ ਤੁਹਾਡੇ ਸਾਡੇ ਦਰਮਿਆਨ ਖੂਨ ਬੈਠਾ ਰਹਿੰਦਾ ਉਹ ਆਮੀਨ ਆਖਸੀ ਭਾਈ ਸਾਹਿਬ ਇਨਸ਼ਾ ਅੱਲਾ ਹਰ ਆਜ਼ਾਦਾਰ ਦੀ ਦੁਆ ਕਬੂਲ ਹੋ ਸੀ ਬਹੁ ਜ਼ਖਮੀ ਹਾ ਹਰ ਕੈ ਮਾਰੇ ਹਰ ਕੈ ਹਰ ਕੈ ਮਾਰੇ ਡੇਰੇ ਵਾਲਾ ਵਾਸਤੇ ਮੈਂ ਤੁਹਾਡੇ ਸ਼ਾਜੀ ਮਿਜ਼ਾਜ ਜਾਣਦਾ ਤੁਹਾਡੇ ਮਿਜ਼ਾਜ ਵਾਸਤੇ ਇਹੋ ਇਸ਼ਾਰਾ ਕਾਫੀ ਹੈ ਜੇ ਕੋ ਨਹੀਂ ਮਾਰਨ ਦਾ ਡਾਹ ਆਂਦਾ ਊਂ ਵੀ ਮਾਰ ਜਿਵੇਂ ਅਤਾ ਆਈ ਹੋਏ ਜਿਵੇਂ ਨਹੀਂ ਸਮਝ ਆਈ ਤੋ ਜੇ ਕੋ ਮਾਰਨ ਦਾ ਡਾਹ ਨਹੀਂ ਆਂਦਾ ਉਸ ਵੀ ਮਾਰ ਹਰ ਕੈ ਮਾਰ ਜਿਹੜੇ ਵੇਲੇ ਜੋ ਕੋਈ ਮਾਰਿਆ ਲਾਸ਼ਾਂ ਤੋਂ ਦੇਖਿਆ ਇਹੋ ਕੁਝ ਆਖਿਆ ਮੈਂ ਕਈ ਕੁਆ ਖਾਂ ਜੋ ਮੈਂ ਕੁਆ ਛੁੜਾਵੇ ਸਾਰੇ ਜੋ ਟੁੱਟ ਗਏ ਤੁਹਾਕੂ ਤੀਰ ਲੱਗੇ ਨਾ ਮੈਂ ਛਿੱਕੇ ਨਾ ਤੁਹਾਕੂ ਨੇਜ਼ੇ ਲੱਗੇ ਨਾ ਮੈਂ ਛਿੱਕੇ ਮੇਰੇ ਬਚਾਵਣ ਵਾਲਾ ਜੋ ਕੋਈ ਕੋਈ ਖੁਸ਼ਾਮਦ ਨਾ ਪਿਆ ਕਰੇਂਦਾ ਨਾ ਨਾ ਵਰੀ ਵਾਸਤੇ ਹੁਸੈਨ ਦੀ ਅੰਮਾ ਦੀ ਮੈਂ ਨੌਕ ਹਕੀਰ ਤੇ ਬੜੀ ਲਜਪਾ ਲਈਏ ਖਾਲੀ ਨਾ ਉੱਠੀ ਵਜੇ ਤੁਹਾਨੂੰ ਵਾਸਤੇ ਜ਼ਹਰਾ ਦਾ ਹਾਏ ਕਰਦੇ ਆਵੇ ਦੁਆਈ ਮੰਗਦੇ ਆਵੇ ਰੋਂਦੇ ਆਵੇ ਜਹ ਮਲ ਕੇ ਨਾ ਬਵੇ ਵਾਸਤਵ ਹੁਸੈਨ ਦਾ ਬੜੀ ਮਨਜ਼ੂਰੀ ਵਾਲੀ ਮਜਲੇ ਸੇ ਤੇ ਕਾਸ਼ੇ ਮੰਗ ਕੇ ਵਜੇ ਸਾਰਾ ਨੀ ਮਰੇਂਦੇ ਰਹੇ ਸਾਰਾ ਨੀ ਜ਼ਖਮ ਚ ਜ਼ਖਮ ਤੀਰ ਦੇ ਜ਼ਖਮ ਨੇ ਇਹ ਅੱਲਾ ਮੈਂ ਨਾ ਮੈਂ ਹੱਥ ਰੱਖੀ ਇਹੋ ਜਿਹੀਆਂ ਰਿਵਾਇਤਾਂ ਆਉਂਦੀਆਂ ਮੌਲਾ ਬਚੜਾ ਦੇਵੀ ਹਯਾਤੀ ਅੱਲਾ ਇਹੋ ਜਿਹੀਆਂ ਰਿਵਾਇਤਾਂ ਆਉਂਦੀਆਂ ਮੈਂ ਕੋ ਜ਼ਹਰਾ ਦੇ ਜ਼ਖਮੀ ਪਾਸੇ ਦੀ ਕਸਮ ਹੈ ਬੰਦਾ ਹਜ਼ਾਰ ਦਫ਼ਾ ਸੋਚਿੰਦਾ ਵੀ ਕਿਵੇਂ ਬੰਦਾ ਪੜ੍ਹੇ ਜੋ ਕੋ ਬੰਦਾ ਮਰ ਨਾ ਮੰਨੇ ਇੱਕ ਜੁਮਲਾ ਉਸਤਾਦ ਉਲਮਾ ਦਾ ਸ਼ਾਹ ਜੀ ਸਾਹਮਣੇ ਆ ਗਏ ਪੈ ਫਰਮਾਇੰਦੇ ਨਾ ਨੌ ਮੁਹਰਮ ਦੀਗੇ ਰੇਲੇ ਸੱਜੀ ਬਾਂਹ ਇਹ ਇਨਸਾਰ ਤੇ ਰੱਖੀ ਖੜੇ ਬਦਬਖਤ ਇਨਸਾਨ ਹੈ ਜਿਹੜਾ ਹਾਏ ਨਾ ਕਰੇ ਸਹੀ ਜੁਮਲੇ ਇਹ ਇੰਜ ਸੱਜੀ ਬਾਂਹ ਸਰ ਤੇ ਰੱਖੀ ਖੜੋਤੇ ਇਹ ਹੱਥ ਦੀ ਭਾਈ ਜਾਨ ਇਹ ਅੰਗਲ ਹੋਠਾਂ ਦੇ ਤੱਲੇ ਤੇ ਜ਼ੈਨਬ ਦਾ ਫੇਰਾ ਉੱਚੇ ਜੇ ਮਕਾਮ ਤੇ ਚੜ੍ਹ ਕੇ ਰੋ ਰੋ ਕੇ ਆਪਣੇ ਕਾਤਿਲ ਖੜਾ ਗਿਣਦਾ
ਨਹੀਂ ਰੋਵਣਾ ਤਾਂ ਸਰ ਚਿੱਕਾ ਕਰ ਬੈ ਵਹਿਣ ਕਰਕੇ ਉਹਨੇ ਕੀ ਇਹ ਰੋਂਦੇ ਨਹੀਂ ਬੈਠੇ ਅਦਾਦਾਰ ਇਹ ਅਦਾਦਾਰ ਨਹੀਂ ਜ਼ਿੰਦਗੀ ਦਰਾਜ਼ੋ ਵੀ ਆਪਣੇ ਕਾਤਲ ਖੜਾ ਗਿਣਦਾ ਇੱਕ ਬੰਦਾ ਹੁਸੈਨ ਦੇ ਨਾਲੋਂ ਟੱਪੇ ਅੰਸੀ ਦਾ ਨਾਂ ਹੈ ਹੁਣ ਮੈਂ ਰਿਵਾਇਤ ਪੜ੍ਹਾਂ ਜ਼ਫਰ ਅਬਾਸ ਇਜਾਜ਼ਤ ਬਾਨੀ ਹੋ ਇਜਾਜ਼ਤ ਮੈਂ ਇਹੋ ਜੁਮਲਾ ਵਾਤਾ ਦਾ ਇਹ ਪਟਕਾ ਬੱਦੀ ਵੱਧਾ ਹਾਂ ਮੋਟੀ ਜਿਹੀ ਸੋਟੀ ਹਰਾਮ ਜ਼ਿਆਦਾ ਚਾਈ ਵੱਧਾ ਮੋਟੀ ਸੋਟੀ ਹੁਣ ਹਾਂ ਜਨਾਬ ਹੀ ਤਾਂ ਮੁਕੱਦਰ ਦਾ ਗਿਲਾ ਕਰੇ ਯਜ਼ੀਦ ਦੀ ਫੌਜ ਦੇ ਵਿੱਚ ਹਾਂ 122 ਸਾਲ ਹੀ ਹਰਾਮ ਜ਼ਾਦੇ ਦੀ ਉਮਰ ਆਈ ਮੇਰੀਆਂ ਧੀਆਂ ਤੁਹਾਡੇ ਇਸੇ ਦਵੈਣੇ ਸਹਿਣ ਕੋ ਪਿੱਟ ਕੇ ਮੁਕਾਣ ਦੀਵੇ ਮੇਰੀਆਂ ਇੱਜ਼ਤ ਵਾਲੀਆਂ ਧੀਆਂ ਇੱਕ ਬੰਦੇ ਇਹਦੇ ਕੋਲ ਪੁੱਛੇ ਦੇ ਕੇ ਆਦੇ ਅੰਸ ਤੂੰ ਜੰਗ ਦੇ ਕਾਬਿਲ ਤਾਂ ਨਹੀਂ ਮੋਟੀ ਜਿਹੀ ਸੋਟੀ ਜਾ ਕੇ ਕਿਉਂ ਹੈ ਇਹ ਹਰਾਮ ਜ਼ਾਦਾ ਦੇ ਕੇ ਆਦੇ ਜਿਹੜੇ ਹਰ ਕੋਈ ਮਾਰ ਕੇ ਲੱਗਾ ਵੇ ਸੀ ਨਾ ਮੈਂ ਕੁੱਠ ਹੋਏ ਕੋ ਮਰੇ ਸਾਂ वापस आए इमाम फरमाते हैं मेरे एक जेड़ी हुसैन गल कीती है ना खुदा दी कसम है बंदे दा रूह ते बंदा मर वने जीवन ही भाई जान कूड़े दाड़ी पुस गई है बाकर दे दादे दी फरमेंदन में ते कोई इस वास्ते सड़े गल है पुरानी तू जमात दे विच आवें मेरा नाना मस्जिद नबवी च नमाज पिया पढ़ेंदा पेशी दी मेरा बचपन हा ते मैं सफा करास करेंदा होया नाने दी कंड ते बैठा हम तू सतवीं सफ दे विच आवें मेरा कंड ते बाणा ते को याद है कपड़े का इन इशारा करके आदे बचपन आलिया गाली बोलो हुसैन दी आवाज आंदी है मेरे अल्लाह गवाहर ਦੁਆਈ ਮੰਗਦਾ ਨਾ ਅੱਲਾ ਅਸਦ ਅਕੀਲ ਦੀ ਜ਼ਿੰਦਗੀ ਦਰਾਸ ਕਰ ਬਲ ਹਯਾਤੀ ਵਾਲਾ ਬਚੜਾ ਦੇਵੇ ਦੁਆਈ ਮੰਗ ਮਕਸਦ ਦੁਆਈ ਨਾਲ ਇਹ ਤਾਂ ਕਰਬਲਾ ਦਾ ਮੰਜ਼ਰ ਬਣ ਗਏ ਦੇਖੋ ਮਾਤਮ ਕਰਦਾ ਇਹਨਾਂ ਜਵਾਂ ਮਾਤਮੀ ਨਹੀਂ ਬੈਠੇ ਤੇ ਮਾਤਮ ਕਰ ਰਹੇ ਜ਼ਖਮ ਲੱਗੇ ਹੋਏ ਨਾ ਆਖਰੀ ਸਲਾਮ ਕੀ ਤਸਭੇਣ ਦਾ ਸ਼ਾਹਜੀ ਹਾਂ ਡੁਕਸੀ ਜੈ ਮਾਤਮੀ ਜੁਮਲੇ ਤੇ ਗੌਰ ਨਾ ਕੀਤੀ ਕੋਈ ਪਿੱਛੇ ਖੜੋ ਤੇ ਯੱਗ ਮੇਰੇ ਨਾਲ ਬੈਠਾ ਮਾਤਮੀਆਂ ਤੇ ਵਾਜਿਬ ਹੈ ਕਰਨਾ ਆਖਰੀ ਸਲਾਮ ਕੀ ਤਸਭੇਣ ਦਾ ਵੇਣ ਦਾ ਇੰਜ ਹੱਥ ਪਕੜ ਕੇ ਮੇਰੀਆਂ ਧੀਆਂ ਤੁਹਾਡੇ ਹਿੱਸੇ ਦਾ ਵੇਣ ਹੈ ਤੁਹਾਡੇ ਪਰਦੇ ਸਲਾਮਤ ਹੋਵੇ ਸੈਣ ਕੋ ਅਗਰ ਪਰਚਾਵਣ ਆਈ ਹੋ ਤਾਂ ਮੇਰੀਆਂ ਧੀਆਂ ਤੁਹਾਡੇ ਹਿੱਸੇ ਦਾ ਵੇਣ ਹੈ ਇੰਜ ਵੇਣ ਦਾ ਹੱਥ ਪਕੜ ਕੇ ਵੱਖਰਾ ਗਿਣਗੀ ਹੈ ਤੇ ਸਰ ਝਿੱਕਾ ਕਰਕੇ ਹੁਸੈਨ ਰੁਨੇ ਬੀਬੀ ਜ਼ੈਨਬ ਦੇਖ ਕੇ ਆਦੀ ਉਹ ਭੈਣਾ ਮਰ ਮੰਜਣੀ ਕਿਉਂ ਰੁਨੇ ਫਰਮਾਇਦੇ ਨੇ ਇੱਕ ਤਾਂ ਮੈਂ ਬਚਦਾ ਨਾ ਤਬੀਅਤ ਕੋ ਦੱਸਣ ਆਇਆ ਅਸਗਰ ਦੀ ਮਾਂ ਦਾ ਖਿਆਲ ਇੱਕੋ ਅਸਗਰ ਅਸਗਰ ਦੀ ਮੌਤ ਖਾ ਕੇ ਨਹੀਂ ਰੋਵਣ ਆਉਂਦਾ ਕੋਸ਼ਿਸ਼ ਤਾਂ ਕਰ ਮੇਰਾ ਬੱਚਾ ਬਿਸਮਿਲ ਕਹਿਦੇ ਮਾਤਮ ਨਹੀਂ ਕਰ ਰਿਹਾ ਦਾਦਾ ਅਸਗਰ ਦੀ ਅੰਮਾ ਦਾ ਖਿਆਲ ਰੱਖੇ
ਭੇਣ ਨਾਲ ਹਿੱਕਾ ਵਸੀਅਤ ਕੀਤੀ ਸੀ। ਫਰਮਾਇਆ ਮੈਂ ਵੀ ਤੇਰੇ ਕੋਲ ਕੁਝ ਨਾ ਮੰਗਣ ਆਇਆ, ਇਹੋ ਕੁਝ ਆਖਣ ਆਇਆ, ਨਮਾਜ਼ ਸ਼ਬ ਵਿੱਚ ਨਮਾਜ਼ ਤਹੱਜੁਦ ਵਿੱਚ ਮੈਂ ਕੋ ਭੁੱਲੇ ਨਹੀਂ। ਅਲੀ ਅਬਾਸ ਜੀ ਮੈਂ ਹਿੱਕਾ ਗੱਲ ਕੀਤੀ ਸੀ ਭੇਣ ਨਾਲ। ਹੁਣ ਭੇਣ ਇੱਕ ਲਫ਼ਜ਼ ਆਖੇ, ਥੋੜ੍ਹੀ ਜਿਤਨੀ ਤਸ਼ਰੀਹ ਕਰੇ ਨਾ, ਹਰ ਬੰਦਾ ਮਾਤਮ ਕਰੇ ਸੀ ਜੇ ਮੈਂ ਤੁਹਾਡੇ ਮਿਜ਼ਾਜ ਜਾਣਦਾ। ਬੀਬੀ ਦੇਖ ਕੇ ਆਦੀ ਏ, ਤੈਂ ਘੰਟੇ ਬਾਅਦ ਕੁਸ ਵੰਜਣਾ ਹੁਣ ਸੀ ਨਾ ਪਿਆਰਾ, ਨਾ ਕਰੇ ਜੋ ਸ਼ੀਆ ਹੋ, ਤੈਂ ਘੰਟੇ ਬਾਅਦ ਕੁਸ ਵੰਜਣਾ, ਪਰਸੋਂ ਮੈਂ ਵੰਜਣਾ ਸ਼ਾਹ, ਨਹੀਂ ਰੋਵਣਾ ਤਾਂ ਪਿਆ ਤੁਹਾਨੂੰ ਵਹਿਣ ਕਰਕੇ ਰੋਵੋ, ਮੈਂ ਪਰਸੋਂ ਵੰਜਣਾ ਹੈ ਸ਼ਾਹ ਜੀ ਸ਼ਾਮ। ਬੀਬੀ ਦੇਖ ਕੇ ਆਦੀ ਹੈ, ਭੇਣ ਮਰ ਵੰਜੀ, ਸ਼ਾਮ ਵਿੱਚ ਮੈਂ ਕਿਸੇ ਮਹੱਲ ਵਿੱਚ ਤਾਂ ਨਹੀਂ ਰਾਵਣਾ, ਮੈਂ ਤਾਂ ਰਾਵਣਾ ਜ਼ਿੰਦਾਨ ਵਿੱਚ। ਅਤੇ ਲੋ ਔਰਤਾਂ ਮੈਨੂੰ ਜੇ ਵੇਲੇ ਮਿਲਣ ਆਸਨ ਅਤੇ ਪੁੱਛਣ, ਕਹਿੰਦੀ ਭੇਣ ਹੈ, ਮੈਂ ਦੱਸਿਆ ਸਾ ਸਖੀ ਹੁਸੈਨ ਦੀ, ਵੱਧ ਮੇਰੇ ਕੋਲ ਪੁੱਛਣ ਸਖੀ ਕਿਤਨਾ ਹਾ ਹਾਇਤ ਕਰਦੇ ਹੋ। ਬੀਬੀ ਆਦੀ ਹੈ, ਮੈਂ ਦੱਸਿਆ ਸਾ ਸੋਹਣਾ ਕਿਤਨਾ, ਬੀਬੀ ਆਦੀ ਹੈ, ਮੈਂ ਦੱਸਿਆ ਸਾ ਚੰਗਾ ਕਿਤਨਾ, ਮੈਂ ਦੱਸਿਆ ਸਾ ਨਮਾਜ਼ੀ ਤੇ ਇਬਾਦਤ ਗੁਜ਼ਾਰ ਸ਼ਾਹ ਜੀ ਕਿਤਨਾ, ਬੀਬੀ ਜ਼ੈਨਬ ਆਦੀ ਹੈ, ਮੈਂ ਦੱਸਿਆ ਸਾ। ਬੀਬੀ ਰੋ ਰੋ ਕੇ ਪਈ ਆਦੀ ਹੈ, ਭੇਣਾ ਮਰ ਵੰਜਣੀ, ਅਗਰ ਪੁੱਛਣ ਚਾ ਲੜਦਾ ਕਿਵੇਂ ਹਾਂ, ਮੈਂ ਤਾਂ ਤੇਰੀ ਜੰਗ ਡਿੱਠੀ ਨਹੀਂ, ਮਾਂ ਦੀ ਇੱਜ਼ਤ ਦਾ ਵਾਸਤਾ ਹੀ ਮੈਂ ਖੇਮੇ ਦਾ ਪਰਦਾ ਹਟੈਨੀ ਹਾਂ, ਆਖਰੀ ਦੀਗੇਰੇ ਲਈ ਇੱਕ ਇਹੋ ਜਿਹਾ ਹਮਲਾ ਭੇਣ ਕੋ ਦਿਖਾ ਜੋ ਮੈਂ ਸ਼ਾਮ ਦੀਆਂ ਔਰਤਾਂ ਕੋ ਦੱਸਾਂ ਹੁਸੈਨ ਲੜਦਾ ਕਿਵੇਂ ਹਾਂ। ਸੈਦ ਆਦਤ ਵਾਲੀ ਜਦ ਦੀ ਕਸਮ ਹੈ, ਅਮਾਮਾ ਢਹਿ ਪੀਏ, ਤਰੇ ਦਫ਼ਾ ਤਲੀਆਂ ਜ਼ਮੀਨ ਤੇ ਲੱਗੀਆਂ ਤੇ ਵੱਤ ਉੱਠੇ, ਇਵੇਂ ਸੱਜਾਦ ਭੇਣ ਦੇ ਸਰ ਤੇ ਰੱਖ ਕੇ ਫਰਮਾਇੰਦਨ, ਅਰਮਾਨ ਇਸ ਗੱਲ ਦੇ ਜ਼ੈਨਬ ਭੇਣ ਤੇ ਮੈਂ ਗੂੰ ਵੇਲੇ ਜੰਗ ਦਾ ਆਖੇ ਜਿਹੜੇ ਦੇਖਣ ਵਾਲੇ ਟੁਰ, ਮੈਂ ਕੋ ਪਹਿਲੇ ਆਖਿਆ ਮੈਡਾ ਅਕਬਰਾ, ਮੈਡਾ ਆਉਣਾ, ਮੈਡਾ ਅੱਬਾਸਾ, ਮੈਡਾ ਹਬੀਬਾ, ਮੈਡਾ ਜ਼ੁਰੈਰਾ, ਮੈਡਾ ਸਈਦਾ, ਮੈਡਾ ਬੁਰੈਰਾ, ਮੈਡਾ ਹੁਰਾ, ਅੱਛਾ ਤੇਰਾ ਹੁਕਮ ਹੈ ਤਾਂ ਵਹਿੰਦਾ, ਵਾਹ ਤੁਹਾਡੀ ਸਮਝਦੀ ਕਿਆ ਵਾ, ਵਾਗ ਚ ਹੱਥ ਪਾਤਸ, ਅਗਰ ਤੁਹਾਡਾ ਰੂਹ ਹੋਵੇ ਤਾਂ ਇੱਕ ਭੱਟੀ ਸਾਹਿਬ ਦਾ ਲਫ਼ਜ਼ ਆਖਾਂ ਚ, ਕਿੱਥੋਂ ਉਹ ਬੰਦੇ ਆਵੇ ਮਰ ਚੁੱਕੇ ਡੇਰੇ ਵਾਲੇ, ਉਹ ਭੱਟੀ ਸਾਹਿਬ ਫਰਮਾਉਂਦੇ ਆਉਂਦੇ ਹਨ, ਇਵੇਂ ਹੱਥ ਵਾਗ ਚ ਪਾਤਸ, ਤਰਾਏ ਉਲਾਰੇ ਗਿੱਦਸ ਜੋ ਜ਼ੀਨ ਚ ਆਵਾਂ, ਪੁੱਤਰਾਂ ਦੀ ਮੌਤ ਖਾ ਗਈ ਹੈ, ਜ਼ੀਨ ਚ ਨਹੀਂ ਆਇਆ, ਵਾਗ ਚ ਹੱਥ ਹੈ ਚੜਾ, ਭੇਣ ਮਰ ਵੰਜੀ, ਕਹਿ ਬਿਰਾ ਗੁੱਦ ਮੈਂ ਸਵਾਰ ਕਰਾਂ, ਅੱਲਾ ਜਾਣੇ ਮੈਂ ਕੋ ਉੱਠ ਤੇ ਕੋ ਮਰਹਬਾ, ਤਾਂ ਕਰਬਲਾ ਦਾ ਮੰਜ਼ਰ ਬਣ ਗਏ, ਸੁਬਾਨ ਕੈਸੀ ਰੂਹਾਨੀਅਤ ਹੈ, ਹੁਸੈਨ ਦੀ ਅੰਮਾ ਇੱਜ਼ਤ ਦੇਵੇ, ਪਰਦੇ ਸਲਾਮਤ ਜ਼ੀਨ ਜ਼ੁਲਜਨਾ ਹੋਈ। ਇਹ ਜੁਮਲਾ ਉਹਨਾਂ ਵਾਸਤੇ ਜਿਹੜੇ ਸਹਿਬੇ ਔਲਾਦ ਦੀਆਂ ਵਾਲੇ ਪਿਓ ਭੈਣ ਵਾਲੇ ਬਿਰਾ, ਘੋੜੇ ਦੀ ਜ਼ੀਨ ਹੀ ਚਾਹੇ ਮਨੁਸ਼ ਵਾਗ ਚਾਹੀਸ, ਖਬਾਤ ਗਰਦਨ ਤੇ ਫਿਰ ਫਰਮੈਦਨ ਗਿਨ ਜੁਲ, ਘੋੜੇ ਕਦਮ ਨਹੀਂ ਚੁਏ, ਵੱਧ ਹੱਥ ਚਾ ਕੇ ਵੱਧ ਫਿਰ ਫਰਮੈਦਨ, ਮੈਂ ਜੋ ਪਿਆ ਤਾਂ ਟੋਲ ਨਹੀਂ ਹੱਥ ਚਾਏ, ਤੀਸਰੀ ਦਫ਼ਾ ਹਾਥੀ ਫਿਰੇ ਦਾ ਭੇਦ ਲਫ਼ਜ਼ ਤਬਦੀਲ ਕੀਤੇ ਸੀ, ਫਰਮੈਦਨ ਭੁੱਖਾ ਹੀ ਹੈ ਜਾਣਨਾ, ਦੱਸਈ ਹੈ ਡਾਢਾ ਜਾਣ, ਅਗਰ ਤੂੰ ਥੱਕ ਪਈ ਹੈ ਤਾਂ ਸ਼ਰਮ ਨਾ ਕਰ, ਮੈਂ ਕੋ ਦੱਸਾਂ ਕੋਈ ਅਰਜ ਨਹੀਂ, ਮੈਂ ਪੈਦਲ ਲੱਗਾ ਵੇ ਸੀ, ਆਪਣੀ ਜ਼ਬਾਨ ਚਾਹਦੇ ਜ਼ਰਾ ਤੱਲੇ ਤੱਲੇ, ਤੇਰੀ ਜਵਾਨੀ ਦੀ ਕਸਮ ਹੈ ਹੁਸੈਨ ਨਿਗਾਹ ਕੀਤੀ ਹੈ, 4 ਸਾਲਾਂ ਦੀ ਧੀਏ ਹੱਥ ਬੱਗੀ ਤੇ ਰੋ ਰੋ ਕੇ ਬੈਠੀ ਆਦੀ, ਰੱਬ ਦਾ ਨਾ ਹੀ ਬਹਿਰ ਨਾ ਵੰਜੇ, ਤੈਂ ਵੰਜਣਾ ਮੈਂ ਯਤੀਮ, ਮੌਲਾ ਇੱਜ਼ਤ ਦੇਵੀ ਪਰਦੇ ਸਲਾਮਤ ਹੋਣੀ, ਮੌਲਾ ਕਹਿ ਦਾ ਮੁਹਤਾਜ ਨਾ ਕਰੀ ਹੁਸੈਨ ਦੀ, ਬਿਸਮਿਲਲਾ ਕਰਾਂ ਮੈਂ ਨਿਆਜ਼ ਮੰਨਣਾ, ਫਰਮਾਇਆ ਰਬਾਬ ਮੇਰੀ ਧੀ ਕੋ ਲੈ ਵਾ, ਹੁਣ ਅਗਰ ਮੈਂ ਇਸ਼ਾਰਾ ਨਾ ਕਰਾਂ ਤਾਂ ਜ਼ਫਰ ਅਬਾਸ ਜੁਮਲਾ ਸਮਝ ਨਾ ਸੀ, ਇਸ ਪਾਸੇ ਹਾਜ਼ੁਲ ਜਨਾ, ਇਸ ਪਾਸੇ ਅਨਖੇਮੇ,
ਹੁਣ ਇੱਡੇ ਆਈਏ ਰਬਾਬ ਇੰਜ ਚਾਇਸ ਇਹ ਇੰਜ ਰੁਖ ਤਬਦੀਲ ਇੰਜ ਚਾਇਸ ਨਾ ਤ੍ਰੈ ਜਾਂ ਚਾਰ ਕਦਮ ਸੈਯਦਾ ਦਾ ਮਾਚ ਐਨ ਅਸਗਰ ਦੀ ਭੈਣ ਇੰਜ ਛੋਟੀਆਂ ਛੋਟੀਆਂ ਬਾਈ ਵਧਾਈਆਂ ਤੇ ਪਿਓ ਦਾ ਇਸ਼ਾਰਾ ਕਰਕੇ ਆਦੀ ਅਕਬਰ ਦੀ ਪਰਛੀ ਦਾ ਵਾਸਤੇ ਇੱਕ ਦਫ਼ਾ ਮੈਨੂੰ ਹਾਰ ਹੁਸੈਨ ਫਰਮਾਇਦਾ ਰਬਾਬ ਰੱਬ ਦਾ ਨਾ ਮੈਨੂੰ ਧੀ ਮਿਲੋ ਛੋਟੀਆਂ ਛੋਟੀਆਂ ਬਾਈ ਹੁਸੈਨ ਹਯਾਤੀ ਉਹ ਵੀ ਗੱਲ ਚ ਪਾ ਕੇ ਫਰਮਾਇਦਾ ਨੇ ਜਿੱਥਾ ਮਾਂ ਆਖੀ ਸਭ ਵਹਿਣ ਕਰਕੇ ਵਹਿਣ ਕਰਕੇ ਵਹਿਣ ਮਿੱਟੀ ਤੇ ਬਹਿ ਕਰਾਉਣ ਵਾਲੇ ਮਾਤਮੀਆਂ ਉਹ ਸਦਕੇ ਵੰਜਾਂ ਸਾਰੀਆਂ ਦਾ ਸਲਾਮ ਕਰਕੇ ਮੈਦਾਨ ਚ ਹੈ ਚਾਰ ਹਮਲੇ ਕੀਤੇ ਸੀ ਆਖਰੀ ਹਮਲਾ ਕਰਬਲਾ ਤੋਂ 12 ਮੀਲ ਹੈ ਨੁਖੈਲਾ ਨੁਖੈਲਾ ਤੱਕ ਜਵਾਨੀ ਨਸੀਬ ਹੋਈ ਜ਼ੈਨਬ ਦੇ ਫੇਰਾ ਜੰਗ ਕੀਤੀ ਸਖਤ ਨੀ ਵੀ ਸੁਣਦੇ ਤਾਂ ਵਾਦ ਇਸ਼ਾਰਾ ਤਾਂ ਸਮਝੋ ਤੇ ਬੰਜੇ ਨਸੇਨ ਤੇ ਫੌਜਾਂ ਭਜੀਆਂ ਅੱਲਾਹ ਅਕਬਰ ਦੀ ਸਦਾ ਬੁਲੰਦ ਕਰਕੇ 2 ਫੁੱਟ ਬਾਕਰ ਦਾ ਡਾਡਾ ਜ਼ੀਨ ਚੋਂ ਨਿਕਲੇ ਇੱਕ ਇੱਕ ਕਮੀਨੇ ਵਾਲੇ ਪਾਸੇ ਇਸ਼ਾਰਾ ਕਰਕੇ ਪੈ ਫਰਮੈਂਦਨ ਖੜ ਕੇ ਲੜੋ ਭਜਦੇ ਕਿਉਂ ਆ ਮੇਰਾ ਥੋੜ੍ਹਾ ਨੁਕਸਾਨ ਕੀਤਾ ਮੈਂ ਬਸ ਹੁਸੈਨ ਦੀਆਂ ਹੰਝੂ ਡਟੀਆਂ ਕੰਡ ਦੇ ਉੱਤੇ ਹੱਥ ਹੈ ਬਸ ਕਰ ਨਮਾਜ਼ ਦਾ ਵੇਲੇ ਬਸ ਕਰ ਨਮਾਜ਼ ਦਾ ਵੇਲੇ ਰੁਖ ਫੇਰਸ ਖੈਮਾ ਵਾਲੇ ਪਾਸ ਬਿਸਮਿਲ੍ਲਾ ਦਾ ਸਵਾਬ ਹੋਵੇ ਮੌਲੀ ਸਾਹਿਬਾਨਾਂ ਨੂੰ ਫਰਮੈਂਦੇ ਆਉਂਦੇ ਹਨ ਵਤ ਵਾਪਸੀ ਤੇ ਵੱਲਾ ਆਉਂਦਾ ਹਾਂ ਜਿਹੜਾ ਬੰਦਾ ਜ਼ਫਰ ਅਬਾਸ 3 ਦਿਨਾਂ 'ਚ ਨਹੀਂ ਰੋ ਸਕਾ ਤੈਨੂੰ ਵਾਸਤੇ ਜ਼ਹਰਾ ਦੇ ਜ਼ਖਮੀ ਪਾਸੇ ਦਾ 1 ਸਕਿੰਟ ਜ਼ਿਹਨ ਕਰ ਬਲਾ ਲੈ ਵੰਗ ਵਤ ਦਿਲ ਆਖੀ ਤਾਂ ਡੀ ਜੀ ਖਾਨ ਵਾਲੇ ਹੁਣ ਸੀਨਾ ਪਿਆਰਾ ਨਾ ਕਰੇ ਬਸ ਅਕਬਰ ਦੇ ਨਾਲੋਂ ਜੋ ਟੱਪੇ ਨਾ ਤੇ ਜਵਾਨ ਦੀ ਪਈ ਇਸ ਲਾਸ਼ ਤੇ ਨਿਗਾਹ ਇਵੇਂ ਖੱਬਾ ਹੱਥ ਜ਼ੀਨ ਤੇ ਰੱਖ ਕੇ ਫਰਮੈਂਦੇ ਮੌਸਮ ਤਾਂ ਮੈਦੀ ਹੈ ਤੁਰ ਤੂੰ ਗਿਆ ਤੇਰੀ ਜਵਾਨੀ ਦੀ ਕਸਮ ਹੈ ਅਕਬਰ ਤੋਂ ਦੇ ਦਵੇਂਦਾ ਸ਼ਾਹ ਜੀ ਮਾਫੀ ਦੀ ਵੇ ਇੱਕ ਹਰਾਮੀ 3 ਫੱਲਾ ਤੀਰ ਮਾਰੇ ਤੁਹਾਡਾ ਕੋਈ ਪੱਥਰ ਦਾ ਦਿਲ ਹੈ ਜ਼ੈਨਬ ਦੇ ਮਿਹਰਾ ਦੇ ਪਾਸੇ ਚ ਲੱਗਾ ਲਾਇਆ ਕੁਰਾਨ ਮੈਂ ਸਰ ਤੇ ਰੱਖ ਕੇ ਆਦਾ ਅਮਾਮਾ ਇੱਕ ਪਾਸੇ ਡੱਠਾ ਜ਼ਫਰ ਸ਼ਾਹ ਜੀ ਤਲਵਾਰ ਇੱਕ ਪਾਸੇ ਡੱਠੀਏ ਹੁਣ ਮਰਦੇ ਹੋ ਤਾਂ ਮਰ ਜਾਓ ਲੁਕਾ ਨਾ ਸਕਦਾ ਨਾ ਦੇ ਅਲੀ ਪੜ੍ਹ ਕੇ ਜ਼ੈਨਬ ਦੇ ਭੇਰਾ ਤੀਰ ਛਿੱਕੇ ਭਾਈ ਜਾਨ ਮੈਨੂੰ ਦੇਖੇ ਖੂਨ ਦਾ ਫਵਾਰਾ ਨਿਕਲੇ ਜ਼ਖਮ ਦੇ ਉੱਤੇ ਕੰਬਦਾ ਹੋਇਆ ਹੱਥ ਹੈ ਹੁਸੈਨ ਪਿੱਛਾ ਮੁੜ ਕੇ ਆਦੇ ਅੰਮੇ ਓਲੇ ਓਲੇ ਆਵਾਜ਼ ਆਉਂਦੀ ਹੈ ਜ਼ਹਰਾ ਮੈਂ ਨਾ ਬਚੜਾ ਮੈਂ ਮਦੀਨਾ ਛੋੜ ਆਇਆ ਓ ਮੈਂ ਜੋ ਚੱਕੀਆਂ ਪੀ ਪੀ ਸਤਾਰਵੇਂ ਕਦਮ ਤੇ ਜ਼ੁਲ ਜਨਾਹ ਨੂੰ ਪਤਾ ਲੱਗਿਆ ਕਿ ਮੇਰੀ ਜ਼ੀਨ ਤੋਂ ਸਵਾਰ ਲੈ ਘੋੜਾ ਜੋ ਵੱਲੇ ਕੇ ਡਿਠੈਸ ਇਹ ਮੂੰਹ ਦੇ ਭਾਰ ਹੁਣ ਜ਼ੁਲ ਜਨਾਹ ਗੋਰੀ ਲਈ ਪਾਸਾ ਲਾਇਆ ਆਪਣੀ ਜ਼ਬਾਨ ਹੀ ਚਾਹਦੇ ਆਖਿਰ ਹੈਵਾਨ ਮੇਰੇ ਇਹਨਾਂ ਬੱਚਿਆਂ ਨੂੰ ਦੇਖੋ ਨਾ ਯਾਰ 8-8 ਸਾਲ ਦੇ ਬੱਚੇ ਹੀ ਮਾਤਮ ਕਰ ਰਹੇ ਨੇ ਚਿਹਰੇ ਤੇ ਸਰ ਤੇ ਪਿਓ ਮਾਂ ਦੀ ਤਰਬੀਅਤ ਨਹੀਂ ਤਾਂ ਕਿਆ ਹੈ ਆਪਣੀ ਜ਼ਬਾਨ ਹੀ ਚਾਹਦੇ ਆਖਿਰ ਹੈਵਾਨ ਜੇ ਮੇਰੀ ਗਲਤੀ ਨਾਲ ਲੱਥੇ ਤਾਂ ਮੈਂ ਫਰਮੈਨ ਤੇਰੀ ਗਲਤੀ ਨਾਲ ਨਾ ਲੱਥਾ ਮੈਨੂੰ ਅਕਬਰ ਦੀ ਮੌਤ ਖਾ ਗਈ ਹੁਸੈਨ ਦੀ ਆਵਾਜ਼ ਪਈ ਆਉਂਦੀ ਟੁਰ ਵੰਜ ਮੈਂ ਮਜਬੂਰ ਆ ਇਮਤਿਹਾਨ ਮੇਰਾ ਏ ਤੇਰਾ ਨਹੀਂ ਪਾਸਾ ਲਾ ਕੇ ਆਦ ਕਿਵੇਂ ਛੋੜ ਕੇ ਵੰਜਾਂ ਕਹਾਣੀ ਯਾਦ ਆ ਗਈ
ਗੱਲ ਤਾਂ ਪੁਰਾਣੀ ਹੈ ਜ਼ਿੰਮੇਦਾਰੀਆਂ ਮਦੀਨਾ ਮੁਹੰਮਦ ਦਾ ਦੀਗਰ ਢਲਦੀ ਪਈ ਤੁਹਾਡਾ ਹੀ ਬਚਪਨ ਆ ਮੇਰਾ ਹੀ ਬਚਪਨ ਆ ਮੇਰੀ ਵਾਗ ਪਕੜ ਕੇ ਤੇਰਾ ਬਾਬਾ ਲਈ ਤੁਹਾਡੇ ਘਰ ਗਿਣਾਇਆ ਤੇਰੀਆਂ ਦੋਵੇਂ ਭੈਣਾਂ ਖੱਬੇ ਖੜੋਤੇ ਆਏ ਤੁਸਾਂ ਦੋਵੇਂ ਬਿਰਾ ਸੱਜੇ ਖੜੋਤੇ ਆਏ ਹਾਏ ਤਾਂ ਕਰ ਛੋੜੋ ਤੇਰੇ ਬਾਬੇ ਆਖਾ ਗੋਡੀ ਲਾ ਮੈਂ ਗੋਡੀ ਲਾਈ ਆਈ ਤੇਰੀ ਮਾਂ ਆਖਾ ਪਾਸਾ ਲਾ ਮੈਂ ਪਾਸਾ ਲਾਇਆ ਮੇਰੀ ਜ਼ੀਨੀ ਚਾਇਆ ਵੇ ਮੈਂ ਬਿਸਮਿਲਾ ਪੜ ਕੇ ਉੱਠਾ ਮੈਦਾ ਉੱਠੀ ਬਣਾ ਤੇਰੀ ਭੈਣ ਜ਼ੈਨਾ ਮੇਰੇ ਗਾਲੇ ਚ ਬਾਹਾਂ ਚ ਬਾਂਦੀ ਆਈ ਤੇਰੀ ਮਾਂ ਜ਼ਹਰਾ ਕਮਰੇ ਚ ਲੱਗੀ ਗਈ ਆਈ ਕੁਝ ਦੇਰ ਦੇ ਬਾਅਦ ਵੱਲੀ ਆਈ ਚਾਦਰ ਚ ਜਾਓ ਜਾ ਕੇ ਗਿਰਾਈ ਆਈ ਮੈਂ ਕੋ ਜਾਓ ਖਵਾ ਕੇ ਗਏ ਜਦਾ ਜ਼ਖਮੀ ਹੋਵੇ ਛੋੜੇ ਨਹੀਂ ਹੁਣ ਕਿਵੇਂ ਛੋੜਾ ਜ਼ੈਨਬ ਬਹਿਰਾ ਹੁਸੈਨ ਦੀ ਅੰਮਾ ਚੌਥੀ ਰਾਤ ਇਹਨਾਂ ਰੋਂ ਕੋ ਰੋਂਦਾ ਦੇਖ ਇਹਨਾਂ ਮਾਤਮਿਆਂ ਨੂੰ ਮਾਤਮ ਕਰਕੇ ਰੋਂਦਾ ਦੇਖ ਅਗਰ ਕੋਈ ਇਰਾਕ ਦਾ ਜ਼ਵਾਰ ਬੈਠੇ ਅਗਰ ਕੋਈ ਜ਼ਵਾਰ ਬੈਠੇ ਤਾਂ ਭਾਈ ਜਾਨ ਨੋਤਕੀ ਦੀ ਗਵਾਹੀ ਦੇਵੇ ਜਿੱਥਾ ਲੱਥੇ ਸ਼ਾਹ ਜੀ ਉੱਥਾ ਕੁੱਠਾ ਨਹੀਂ ਜਿੱਥਾ ਕੁੱਠੇ ਸਿਆਲਾ ਦਾ ਉੱਥਾ ਦਫਨ ਨਹੀਂ ਤੁਹਾਡਾ ਕੋਈ ਪੱਥਰ ਦਾ ਦਿਲ ਤਾਂ ਨਹੀਂ ਨਹਿਰੇ ਅਲ ਕਮਾ ਦੇ ਕਿਨਾਰੇ ਤੇ ਲੱਥੇ ਜਿਤਨੇ ਜ਼ਵਾਰ ਬੈਠੇ ਹੋ ਜ਼ਫਰ ਅਬਾਸ ਵੀ ਦਿਲਾਵਰ ਸ਼ਾਹ ਤੁਸਾਂ ਸਾ ਇਕੱਠੇ ਆਸੇ ਗਵਾਹੀ ਦਿਵੇ ਨਹਿਰੇ ਅਲ ਕਮਾ ਦੇ ਕਿਨਾਰੇ ਤੇ ਲੱਥੇ ਅੱਧਾ ਮੀਲ ਬਣਦਾ ਹੈ ਜਿੱਥਾ ਕੁੱਠੇ ਉਹ ਤੇਰੀ ਜਵਾਨੀ ਦੀ ਕਸਮ ਟੁਰ ਕੇ ਨਹੀਂ ਆਇਆ ਅਰਕਾਂ ਦੇ ਭਾਰ ਆਇਆ ਜੋ ਟੁਰਿਆ ਕੋਈ ਨੇਜ਼ਾ ਮਾਰਿਆ ਸੈਦ ਆਖਿਆ ਕੁਝ ਨਾ ਖੋ ਮੈਂ ਧੀਆਂ ਨੂੰ ਮਿਲਣ ਵੀ ਆਵੇ ਨਾ ਵਾ ਮੈਂ ਧੀਆਂ ਨੂੰ ਆਵੇ ਚਾਰ ਦਫਾ ਖਸ ਮੈਂ ਗਰੀਬ ਵਾ ਮੈਂ ਗਰੀਬ ਤੇਰੀ ਜਾਤੀ ਕਸਮ ਹੈ ਜਿਹੜੇ ਚੌਥੀ ਦਫਾ ਕਸ ਗਰੀਬਾ ਸਕੀਨਾ ਜ਼ੈਨਬ ਤੋਂ ਦੌੜੀ ਹੈ ਬੱਚੀ ਦੀ ਆਵਾਜ਼ ਪਿਆਂਦੀ ਹੈ ਉਹ ਬੈਠਾ ਦੇ ਮੈਂ ਗਰੀਬਾ ਮੈਂ ਪਿਓ ਤੋਂ ਵਹਿੰਦੀ ਹਾਂ ਜ਼ੈਨਬ ਦੀ ਆਵਾਜ਼ ਪਿਆਂਦੀ ਹੈ ਘੋੜੇ ਨਾਲ ਘੋੜੇ ਨੇਜ਼ੇ ਨਾਲ ਨੇਜ਼ਾ ਫੁੱਫੀਆਂ ਮਰ ਵਜਣੀ ਨਾ ਵਜ ਤ੍ਰੈ ਦਫਾ ਛਣੀਏ ਤੇ ਵੱਧ ਟੁੱਟੀਏ ਅੱਲਾ ਗਵਾਏ ਸਯਾਦਾ ਦਾ ਪਿਟਣਾ ਹੀ ਤਾਂ ਮੈਂ ਰੋ ਦੇਖ ਸੱਜੇ ਹੱਥ ਨਾਲ ਭਾਈ ਜਾਨ ਬੱਚੀ ਸਰ ਤੋਂ ਚਾਦਰ ਲਾਈ ਹੈ ਫੁੱਫੀ ਜ਼ੈਨਬ ਦੇ ਪੈਰਾਂ ਤੇ ਰੱਖ ਕੇ ਆ ਦੀਏ 19 ਰਮਜ਼ਾਨ ਆਏ ਕੂਫਾ ਦਾ ਸ਼ਹਿਰਾ ਸਵੇਰੇ ਦੀ ਨਮਾਜ਼ ਦਾ ਟਾਈਮ ਆ ਜਿਬਰੀਲ ਐਲਾਨ ਕੀਤਾ ਅਮੀਰ ਅਲ ਮੋਮਿਨੀਨ ਨੂੰ ਜ਼ਰਬ ਲੱਗੀ ਏ ਅੰਮਾ ਤੇਰੀ ਕਤਾਰ ਫੇਰਾਵਾ ਦੀ ਵੀ ਜੀਂਦੀ ਆਈ ਵੱਤ ਵੀ ਐਲਾਨ ਤੋਂ ਬਾਅਦ ਤੂੰ ਸਤਰੀਏ ਧੀਆਂ ਅਲੀ ਦੀਆਂ ਬੁਰਕੇ ਚਾ ਕੀਤੇ ਐਨ ਮਾਤਮ ਕਰੇ ਦਿਓ ਜਾਂ ਦਰਵਾਜ਼ੇ ਤੋਂ ਕਿਉਂ ਗਈਆਂ ਜ਼ੈਨਬ ਦੀ ਆਵਾਜ਼ ਪਿਆ ਦੀ ਕਿਵੇਂ ਨਾ ਵੰਜਾ ਮੇਰੇ ਪਿਓ ਕੋ ਜੋ ਜ਼ਰਬ ਸਕੀਨਾ ਦੀ ਆਵਾਜ਼ ਪਿਆਂਦੀ ਹੈ ਜ਼ਰਾ ਵੀ ਹਿੱਕਾਈ ਮਾਰਨ ਵਾਲਾ ਵੀ ਹਿੱਕਾ ਮੈਂ ਉਦੋ ਪਈ ਵਹਿੰਦੀ ਹਾਂ ਜਦੋਂ 9 ਲੱਖ ਵਧਾ ਮਰੇ ਦਾ ਮੈਂ ਬਾਬੇ ਤੋਂ ਵਹਿੰਦੀ ਹਾਂ ਮੈਂ ਅਗਰ ਤੁਹਾਡੀ ਇਜਾਜ਼ਤ ਹੋਵੇ ਜਿਵੇਂ 4 ਸਤਰਾਂ ਮੈਂ ਕਿਤਾਬ ਵਿੱਚ ਪੜ੍ਹੀਆਂ ਅੱਜ ਉਵੇਂ ਪੜ੍ਹਾਂ ਨਾ ਬੋਲੇ ਸੋ ਤਾਂ ਪੜ ਸਾ ਬੋਲੋ ਆਖਰੀ ਸ਼ਹਾਦਤ ਏ ਸਾਲ ਦੇ ਬਾਅਦ ਵੱਤ 18 ਅਪ੍ਰੈਲ ਆਵਣੀ ਏ ਝੋਲੀ ਫੈਲਾਵੋ ਫਿਜ਼ਾ ਚਾਇਆ ਸ਼ਾਹ ਜੀ ਹਾਂ ਨਾ ਅੱਲਾ ਆਇਆ ਅੱਲਾ
जाने अजा भी चंद बंदे केड़े ख्याल सुन दे बैठे मोहसिन शाह जी कंड आले पासू लहाया और तेरी जवानी दी कसम है इस तरीके नाल बच्ची कोशिश की थी है जो मैं पियो नुहाना लावा कोई ता औलाद आले बैठे हो सो इतनी अगलियां डेरे आले हो दूर रुक गई हैं छोटे छोटे हत्थां ते पईए हुसैन दी निगाह शबीर दी आवाज पई आंदी है कौन है ओले ओले आवाज पई आंदी है मैं सकीना हुसैन दी आवाज पई आंदी है कौन सकीना फिजा दा हाथ पकड़ के पई आंदी है वल जुलो निसी सुजाता सात कदम धी चैन जिबरील बाजू हलाया है जिबरील दी आवाज पई आंदी है उस्ताद दा बचड़ा अल्लाह भी याद है मैंने मलाइका इबादत छोड़ दी है जितना जल्दी हो सकता है एक दम अधीन वापस बुला हुसैन दी आवाज पई आंदी है वल्ला वो बाबा सदे दया वो मैनू हान अल्लाह मेरे बाद तेनू घोड़ा नाल भजा बड़ने मेरे बाद तेनू सारे रा मेरी सैन हुण ताकत देवे आखरी दो जुमले रह गए मैं को ताकत देवे आज मैं पढ़ गिना इन्ना को ताकत देवे तेरे मातमी नौकर शाला सुन के सामने आ खड़िए मेरा बच्चा है की करो जान मल के बैठे करो पता नहीं तुम्हारे पास ना रत बैठा रहा हो सामने आ खड़िए हुसैन दी आवाज पई आंदी है क्यों वली वेनी हामी रो रो के पया दिए आई तो मिलने मगर तीर नहीं मिलने हुसैन दी आवाज पया दिए खड़ो तेनू सीना खाली कर देना शाजी महीमे किताब पढ़े गोश्त नाल पियांदे तीर बैठा चिकेंदे तेरी जाति कसम है तेरा तीर हुसैन जमीन उते सटे शबीर दी आवाज पया दिए आ मैनू हान अल्लाह मेरे बाद तेनू घोड़ा नाल भजे बड़े सजे जानू ते धीया बैठी है कहंदा है बोलो मेरे सादिक बुलाए अलम कहंदा है बोलो अब्बास दा अलम है मैं अलम जफर शाह जी चाह के अब्बास नु आज गवाह बना के पिया दा शाह जी मैं इवे किताब च पढ़े सजे पासे शिमेरा खड़े धीरे दी पईए ज़ैनब दे भरान तमाचा मारे तमाचे दा लगना झोली छुट गई है खड़ी आ दिए मेरे अल्लाह मैं गरीबा वो मेरे पियू दे छुड़ा वाला हुण मातम कर थोड़ा बाद चक्कर है आखिरी जुमला खत्म हुण झोली फैला आखिरी जुमला ए जालिम ने क्या दे के लगदी है हुसैन दी आवाज आंदी लगदी तधी है इशारा करा समझ वैसो ए हरामिया दे तू उठाना या मैं उठावा पेशानी ते बोसा दे के फरमाने लगी वाज जे इशारे ते रोंदे हो ता सर जाओ अल्लाह गवाह जफर अब्बास टुरदी अगे दे दी पीछे अजा सतवा कदम धी नहीं चाया हुसैन सर सजदे च रखा है ई कुत्ते दे बच्चे जुल्फा च हाथ रखे इस पहली जरा मारिए पीऊ दे उत्ते आ झणिए ई हरामी हटाया है दूजी जरा चलिए उत्ते झणिए ई हरामी हटाया है सतवीं जरा चलिए उत्ते झणिए ई हरामी हटाया है नावी जरा चौबी साल च नहीं पढ़ी आज मैं पढ़ना चाहना शाह जी नामी जरब चलिए
ਖੰਜਾਰੀ ਜਾ ਹੱਥ ਪਾਤਾ ਹੈ ਇਹ ਕੁੱਤੇ ਦੇ ਬੱਚੇ ਖੰਜਰ ਜ਼ਮੀਨ ਤੇ ਰੱਖੇ ਖੱਬੇ ਹੱਥ ਨਾਲ ਹੀ ਬੱਚੀ ਦੇ ਦੂਏ ਹੱਥ ਨਪੇਲ ਸੱਜੇ ਹੱਥ ਨਾਲ ਹੀ ਤਮਾਚਾ ਮਾਰੇ ਤਮਾਚੇ ਦਾ ਲਗਣਾ ਬੱਚੀ ਖਾਜ਼ੀ ਤੋਂ ਦੌੜੀਏ ਰੋ ਰੋ ਕੇ ਪਿਆਦੀ ਹੈ ਬੈਠਾ ਸਾਇਆ जुल्फा चो हाथ पा के सर जाए हुसैन दे मुंह चो निकले बिस्मिल्लाह रहमान रहीम इन्ना मा युरीदुल्ला ए हरामी दे के आदे हुसैन अजा ते कु कुरान याद है ई सर जमीन ते सटे कबे पासवा